इस तरह की सोच ने इकट्ठी होने का वक्त ही होना है। साढ़े चो किसी की कोई पोलिटिकल भुख नहीं, ना अभी किसी पॉलिटिक्स च जाना है, बट असी पॉलिटिक्स नू प्रभावित करना है। अज साडे मिनिस्टरां नू, एमएलएआं नू, लीडरां नू भजड़ां पईआं होईआं ने कि साडे मुंडिआं ने पुछणा शुरू करता। देशां दी जां प्रदेशां दीआं तकदीरां नहीं बदलदीआं, इह उदों बदलदीआं ने जदों एजेंडे बदले जाण, पॉलिसीआं बदलीआं जाण। कितें सोचिआ सी कि पंजाबी वी खुदकुशी कर सकदा, पलायन कर सकदा, भज सकदा? अज साडे मुंडे बाहर भजे जा रहे ने कि जे इन्हां चीज जाणा ट्रेडिशनल पार्टियां च, तो फिर असीं उत्थे दिल्ली दे बॉर्डरां ते क्यों बैठे सी? जिहड़ा बंदा भी साडे इस एजेंडे नाल सहमत होऊगा उहदी मदद करांगे, जिहड़ा सहमत नहीं होऊगा पार्टी और व्यक्ति उहदा विरोध करांगे। कदे भी किसी जिहड़ी चीज का कोई इस तरह वक्त नहीं होंदा कि पहला क्यों नहीं हुई। हो सकदा पहला असीं सारे इकट्ठे ही नहीं हो सके, यह भी एक सबब हो सकता। और दो साल तो तक कोरोना ही चलता सिस्टम, है ना, फिर अंदोलन शुरू हो गया, है ना, फिर बहुता वक्त अंदोलन सी। और जिन्ना चिर अंदोलन चलता उन्ना चिर फिर यह गल हो नहीं सी सकती। पहली जित जिहड़ी, देखो लोग जागरूक हो गए, यह गल तुसी मानते हो, वह हो गए, उस बाद अंदोलन जितया, फतवा मिल गया, हुण यह अगला स्टैप है। और दूसरी गल यह है कि जरूरी नहीं कि बहुत पहला ही रौला पै जाए। अजकल तो थोड़ा मीडिया देखो किन्ने हुण जिहड़ियां आपां गल्लां करदे आ शाम नूं पूरी दुनिया च पहुंच जाणियां। सो कोई जरूरी नहीं उहदे लई कि आपां बहुत पहला करदे, सबब भी हुण बणिआ। मतलब यह समझ लो कि इस तरह की सोच दा इकट्ठी होण दा वक्त ही हुण आया। वक्त जे आपां आस्तिक आ फिर कुदरत मुकर्र करदी है, ते फिर कुदरत दी विधि आ, शायद आपां हुण सारे इकट्ठे हो गए। और कदे भी कोई चीज लेट नहीं हुंदी। हो सकदा है जे हुण तो बहुत पहला आ जांदे बहुत चीजां रहि जांदियां, शायद हुण निचोड़ निकल गया। सो एक सबब बन गया। छोटी जी गल, यह जदों अंदोलन चलिया ना, जदों दुनिया बदलती है तो सारे जवान ही सी जदों पहला रोका तोड़ के गए, उत्थे तो कोई गीत भी नहीं सी चलता। वो क्यों? क्योंकि एक दर्द सी। नचना गाउना हसना यह एक अलग दुनिया है, पर जदों आपां किसी मुद्दे ते तुरदे हैं, जदों अपनी होंद नूं खतरा हो जांदा, जदों साडे साडी खेतीबाड़ी नूं कोई नथ पा लैंदा, फिर असीं उस तरीके नाल तुरदे हां। तो जिहड़ा पहला हल्ला सी इह नौजवान ही दिल्ली मार के लै गए। पहलियां ट्रालियां साडे पिंडां दीआं 5 ट्रालियां गईआं सी, उदों तां साडे जिहड़े जूनियर वाले बंदे भी नहीं सी पहुंचे। 42-45 घंटे उह भुखे ही बैठे रहे मुंडे, उह जोश उहनां दा सी। उदों बाद लोक जुड़े, उदों बाद बजुर्ग पहुंचे, उदों बाद फिर बजुर्गों ने वागडोर संभाली, अज देख लो कित्थे पहुंच गए। हर सवाल चो स्वाद ना लभीए, आपां जिस काम लई इकट्ठे होए आं, स्वाद वालियां गल्लां कर लांगे बाद च जदों आपां किते मेले ते होवांगे। सो अज इह क्योंकि इह बड़े औखे इकट्ठे करे आ, इह बुद्धिजीव, इह इहनां दा इक अपना अपनी मड़क है, इहनां नूं इत्थे लियाउणा भी मतलब साडी प्राप्ति है। इह विद्वान लोक है, मैं तां अपने आप नूं मैं तां फखर महसूस करदा कि इहनां ने सानूं बिठाया ਸਾਡੀ ਏਡੀ ਮੇਰੀ ਮੈਂ ਤਾਂ ਪਰਸਨਲੀ ਕਹਾਂ ਮੇਰੀ ਤਾਂ ਔਕਾਤ ਵੀ ਨਹੀਂ ਕਿ ਏਡੇ ਬਜ਼ੁਰਗ ਜਿਹੜੇ ਸਾਡੇ ਧਾਰਮਿਕ ਪੱਧਰ ਤੇ ਏਡੇ ਵੱਡੇ ਸਾਡੇ ਜਿਹੜੇ ਵਿਦਵਾਨ ਆ ਸਾਡੇ ਚ ਬੈਠੇ ਆ। ਸੋ ਬੇਨਤੀ ਹੈ ਕਿ ਆਪਾਂ ਪੰਜਾਬ ਦੀਆਂ ਗੱਲਾਂ ਕਰੀਏ। ਜੂਝਦਾ ਪੰਜਾਬ ਤੋਂ ਪਹਿਲਾਂ ਜੂਝਣਾ ਤਾਂ ਇੱਕ ਗੁਰੂ ਸਾਹਿਬ ਦੇ ਦੋਹਰੇ ਤੋਂ ਆਪਾਂ ਸ਼ੁਰੂ ਕਰਦੇ ਹਾਂ ਗੱਲ ਕਿ ਦੇ ਸਿਵਾ ਬਰਮੋਹੇ ਸ਼ੁਭ ਕਰਮਨ ਸੇ ਕਬੂ ਨਾ ਡਰੂੰ, ਨਾ ਡਰੂੰ ਅਰਸੋਂ ਜਬ ਜਾਏ ਲਰੂੰ, ਨਿਸ਼ਚੇ ਕਰ ਆਪਣੀ ਜੀਤ ਕਰੋ। ਸਾਡਾ ਜਿਹੜਾ ਖਿੱਤਾ ਹੈ ਜਾਂ ਕੌਮ ਹੈ, ਇਹ ਨਿਸ਼ਚੇ ਕਰਦੀ ਫਲਸਫੇ ਚੋਂ ਨਿਕਲਦੀ ਹੈ। ਅਸੀਂ ਨਿਸ਼ਚੇ ਕਰਦੇ ਹਾਂ ਤੇ ਫਿਰ ਜਿੱਤ ਹਾਸਲ ਕਰਦੇ ਹਾਂ। ਔਰ ਇਹਦਾ ਸਬੂਤ ਤੁਹਾਨੂੰ ਆ ਕਿਸਾਨ ਅੰਦੋਲਨ ਚ ਮਿਲ ਗਿਆ ਹੈ। ਇੱਕ ਅਜਿਹੀ ਜਿੱਤ ਜਿਹੜੀ ਕਿ ਇਸ ਦੇਸ਼ ਚ ਸਾਡੇ ਸੂਬੇ ਚ ਬੜੇ ਅਰਸੇ ਬਾਅਦ ਹੋਈ ਹੈ, ਇਸ ਫਲਸਫੇ ਦੀ ਦੇਣ ਹੈ ਕਿ ਅਸੀਂ ਜਿੱਤੇ ਹਾਂ। ਬਟ ਜਿਹੜੀ ਜਿੱਤਣ ਨਾਲ ਹਾਸਲ ਹੋਇਆ ਉਸ ਤੋਂ ਵੀ ਅਹਿਮ ਸਾਨੂੰ ਹਾਸਲ ਹੋਇਆ ਬੋਨਸ ਦੇ ਵਿੱਚ ਪੋਜ਼ਿਟਿਵਿਟੀ ਆਈ ਹੈ, ਜਿਹੜੀ ਇੱਕ ਲੋਕਾਂ 'ਚ ਸੋਚਣ ਦਾ ਮੁੱਦਾ ਆਇਆ। ਅਸੀਂ ਉਹਨਾਂ ਮੁੱਦਿਆਂ 'ਤੇ ਗੱਲ ਕਰਨੀਆਂ ਸ਼ੁਰੂ ਕਰ ਲਈਆਂ ਜਿਨ੍ਹਾਂ 'ਤੇ ਨਹੀਂ ਕਰਦੇ ਸੀ। ਗੱਡੀਆਂ, ਹਥਿਆਰ ਜਾਂ ਕੁਛ ਇੱਧਰਲੇ ਪਾਸਾ ਸਾਡੇ ਯੰਗਸਟਰ ਲੱਗੇ ਹੋਏ ਸੀ, ਲਾਗਡਾਟ ਆ ਪਿੰਡਾਂ 'ਚ, ਇਹਨੂੰ ਸੋਚ ਕੇ ਅਸੀਂ ਵੋਟਾਂ ਪਾਉਂਦੇ ਸੀ। ਅੱਜ ਸਾਡੇ ਮਿਨਿਸਟਰਾਂ ਨੂੰ, ਐਮਐਲਏਆਂ ਨੂੰ, ਲੀਡਰਾਂ ਨੂੰ ਭਜੜਾਂ ਪਈਆਂ ਹੋਈਆਂ ਨੇ ਕਿ ਸਾਡੇ ਮੁੰਡਿਆਂ ਨੇ ਪੁੱਛਣਾ ਸ਼ੁਰੂ ਕਰਤਾ ਹੈ। ਇਹ ਪੋਜ਼ਿਟਿਵਿਟੀ ਹੈ। ਅੱਜ ਅਸੀਂ ਇਹ ਸਾਰਾ ਕੁਛ ਕਿਉਂ ਕਰ ਰਹੇ ਹਾਂ?
ਇਹਦੀ ਇੱਕ ਬਰੀਫ ਜੀ ਇੰਟਰੋਡਕਸ਼ਨ ਦੇ ਕੇ ਫਿਰ ਅਸੀਂ ਤੁਹਾਡੇ ਸਵਾਲਾਂ ਤੇ ਜਾਵਾਂਗੇ। ਹੁਣ ਇਹ ਜਿਹੜੀ ਪੋਜ਼ਿਟਿਵਿਟੀ ਜਨਰੇਟ ਹੋਈ ਹੈ ਇਹਨੂੰ ਸਹੀ ਪਾਸੇ ਲਾ ਸਕੀਏ। ਪਿਛਲੀ ਵਾਰੀ ਇੱਕ ਅੰਦੋਲਨ ਹੋਇਆ ਸੀ, ਬੜੇ ਲੋਕ ਹਿੰਦੁਸਤਾਨ ਦੇ ਅੰਦੋਲਨ ਹੋਏ ਸੀ, ਇੱਕ ਸਰਕਾਰ ਬਦਲ ਗਈ, ਬੰਦੇ ਬਦਲ ਗਏ, ਕਾਂਗਰਸ ਚਲੀ ਗਈ, ਐਨਡੀਏ ਚਲਿਆ ਗਿਆ, ਯੂਪੀਏ ਚਲਿਆ ਗਿਆ, ਐਨਡੀਏ ਆ ਗਿਆ, ਬੀਜੇਪੀ ਆ ਗਈ, ਪਾਲਸੀਆਂ ਉਹੀ ਰਹੀਆਂ। ਆਹੀ ਕਿਸਾਨ ਜਿਹੜੇ ਬਿੱਲ ਆਏ ਸੀ ਇਹ ਸ਼ਾਇਦ ਉਹਨਾਂ ਨੇ ਵੀ ਲੈ ਕੇ ਆਉਣੇ ਸੀ, ਬਾਅਦ ਚ ਹੀ ਲੈ ਆਏ। ਬੰਦੇ ਬਦਲ ਨਾਲ, ਪਾਰਟੀਆਂ ਬਦਲ ਨਾਲ ਦੇਸ਼ਾਂ ਦੀ ਜਾਂ ਪ੍ਰਦੇਸ਼ਾਂ ਦੀਆਂ ਤਕਦੀਰਾਂ ਨਹੀਂ ਬਦਲਦੀਆਂ, ਇਹ ਉਦੋਂ ਬਦਲਦੀਆਂ ਨੇ ਜਦੋਂ ਏਜੰਡੇ ਬਦਲੇ ਜਾਣ, ਪਾਲਸੀਆਂ ਬਦਲੀਆਂ ਜਾਣ। ਸਾਡਾ ਸਾਰਿਆਂ ਦਾ ਇਕੱਠੇ ਹੋਣ ਦਾ ਰੀਜ਼ਨ ਹੀ ਆ ਹੈ, ਅੱਜ ਤੁਹਾਡੇ ਸਾਹਮਣੇ ਆਉਣ ਦਾ ਰੀਜ਼ਨ ਵੀ ਆ ਹੈ। ਸਾਡੇ ਚੋਂ ਕਿਸੇ ਦੀ ਕੋਈ ਪੋਲੀਟੀਕਲ ਭੁੱਖ ਨਹੀਂ, ਨਾ ਅਸੀਂ ਕਿਸੇ ਪੋਲੀਟਿਕਸ ਚ ਜਾਣਾ ਹੈ, ਬਟ ਅਸੀਂ ਪੋਲੀਟਿਕਸ ਨੂੰ ਪ੍ਰਭਾਵਿਤ ਕਰਨਾ ਹੈ ਔਰ ਪ੍ਰਭਾਵਿਤ ਉਹਨੂੰ ਅਸਰ ਨਾਲ ਕਰਨਾ, ਜੁਰਤ ਨਾਲ ਕਰਨਾ, ਏਜੰਡੇ ਨਾਲ ਕਰਨਾ ਹੈ। ਕਿਉਂਕਿ ਜਦੋਂ ਏਜੰਡੇ ਬਦਲੇ ਜਾਣਗੇ ਤਾਂ ਤਕਦੀਰ ਬਦਲ ਸਕਦੀ ਹੈ। ਅੱਜ ਹੋ ਕੀ ਰਿਹਾ, ਸਾਡੇ ਟਰਾਂਸਪੋਰਟ ਦਾ ਕੀ ਹਾਲ ਹੈ, ਹੈਲਥ ਦਾ ਕੀ ਹਾਲ ਹੈ, ਐਗਰੀਕਲਚਰ ਦਾ ਸੱਤਿਆ ਨਾਸ਼ ਕੀਤਾ ਹੋਇਆ। ਕਿਤੇ ਸੋਚਿਆ ਸੀ ਕਿ ਪੰਜਾਬੀ ਵੀ ਖੁਦਕੁਸ਼ੀ ਕਰ ਸਕਦਾ, ਪਲਾਇਨ ਕਰ ਸਕਦਾ, ਭੱਜ ਸਕਦਾ? ਅੱਜ ਸਾਡੇ ਮੁੰਡੇ ਬਾਹਰ ਭੱਜੇ ਜਾ ਰਹੇ ਨੇ, ਇਹ ਗੁਰੂਆਂ ਦੀ ਪਰਨੋਈ ਤੇ ਪੰਜ ਦਰਿਆਵਾਂ ਦੀ ਧਰਤੀ ਖਾਲੀ ਹੋਣ ਡਈ ਹੈ, ਕਿਉਂ ਹੋ ਰਿਹਾ? ਜੇ ਪਾਰਟੀਆਂ ਚੰਗੀਆਂ ਹੋਣ ਤਾਂ ਲੋਕਾਂ ਨੂੰ ਭੱਜਣਾ ਪੈ ਜੂਗਾ। ਮੈਨੂੰ ਸਮਝ ਨਹੀਂ ਆਉਂਦੀ ਬਹੁਤ ਸਾਰੇ ਲੋਕ ਇਹਨਾਂ ਪਾਰਟੀਆਂ ਵੱਲ ਭੱਜੇ ਜਾਂਦੇ ਨੇ, ਕਿ ਇਹ ਹੈ ਸਾਡੀ ਨੈਤਿਕਤਾ? ਮੈਂ ਕਿਸਾਨ ਹਾਂ, ਜਥੇਬੰਦੀਆਂ ਨਾਲ ਵੀ ਬੜੀਆਂ ਡਿਟੇਲ ਚ ਗੱਲਾਂ ਹੋਈਆਂ ਨੇ ਕਿ ਜੇ ਇਹਨਾਂ ਚ ਹੀ ਜਾਣਾ ਟ੍ਰੈਡੀਸ਼ਨਲ ਪਾਰਟੀਆਂ ਚ ਤਾਂ ਫਿਰ ਅਸੀਂ ਉੱਥੇ ਦਿੱਲੀ ਦੇ ਬਾਰਡਰਾਂ ਤੇ ਕਿਉਂ ਬੈਠੇ ਸੀ? ਸਾਡੀ ਇਹ ਦੁਰਦਸ਼ਾ ਕਿਉਂ ਹੈ? ਕਿ ਸਾਡੀ ਦਸ਼ਾ ਸਹੀ ਹੈ? ਨਹੀਂ ਤੇ ਫਿਰ ਕੀਤੀ ਕਿਹਨੇ ਹੈ? ਇਹਨਾਂ ਨੇ, ਤੇ ਅਸੀਂ ਉਹਨਾਂ ਦਾ ਹੀ ਹਿੱਸਾ ਬਣਾਂਗੇ? ਨਹੀਂ, ਇੱਕ ਨਵੇਂ ਸੋਚ ਦੀ ਲੋੜ ਹੈ, ਨਵੇਂ ਏਜੰਡੇ ਦੀ ਲੋੜ ਹੈ। ਜੇ ਟਰਾਂਸਪੋਰਟ ਪਾਲਿਸੀ ਸਹੀ ਹੁੰਦੀ ਨਾ ਤਾਂ ਆਹ ਹਾਲ ਨਹੀਂ ਹੋਣਾ ਸੀ ਜੋ ਹੁਣ ਹੈ। ਹੈਲਥ ਦੇ ਸੈਂਟਰ ਬੰਦ ਹੋ ਗਏ, ਸਕੂਲ ਕਾਲਜ, ਮਤਲਬ ਮੇਰਾ ਫਰੀਦਕੋਟ ਦਾ ਇਲਾਕਾ ਹੈ, ਸਾਡਾ ਕਾਲਜ, ਬਠਿੰਡੇ ਦਾ ਕਾਲਜ, ਅੱਠ ਅੱਠ ਕਾਲਜ ਦੇ ਇੱਕ ਪ੍ਰਿੰਸੀਪਲ, ਹੱਦ ਹੋਈ ਪਈ ਹੈ ਯਾਰ। ਕੋਈ ਮੈਡੀਸਨ ਨਹੀਂ ਮਿਲ ਰਹੀ, ਸਰਕਾਰੀ ਹਸਪੀਟਲ ਬੰਦ ਹੋ ਗਏ ਨੇ, ਪ੍ਰਾਈਵੇਟ ਸਕੂਲਾਂ ਚ ਦਾਖਲੇ ਵਧੇ ਹੋਏ ਨੇ, 85% ਸਾਡੇ ਬੱਚੇ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਚ ਹੈ। ਤਾਂ ਫਿਰ ਸਾਡੇ ਜਿਹੜੇ ਟੀਚਰ ਨੇ, ਸਾਡੇ ਜਿਹੜੇ ਸਕੂਲ ਨੇ, ਉਹਨਾਂ ਨੂੰ ਸੁਧਾਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਹੈ ਸਾਡੀ ਐਜੂਕੇਸ਼ਨ ਪਾਲਿਸੀ? ਜਦੋਂ ਇਹਨਾਂ ਨੂੰ ਘੇਰਦੇ ਨੇ, ਨਾ ਤਾਂ ਕਿਸੇ ਮਿਨਿਸਟਰ ਕੋਲੇ ਜਵਾਬ ਹੁੰਦਾ, ਨਾ ਕਿਸੇ MLA ਕੋਲੇ, ਨਾ ਮੁੱਖ ਮੰਤਰੀ ਕੋਲੇ। ਉਹ ਤਾਂ ਜੀ ਸਾਨੂੰ ਪਤਾ ਨਹੀਂ ਗੈਟ ਤੇ ਸਾਈਨ ਕਿਉਂ ਕੀਤੇ, ਉਹ ਤਾਂ ਜੀ ਸਾਨੂੰ ਪਤਾ ਨਹੀਂ, ਅਸੀਂ ਛੋਟੇ ਸੀ। ਕਮਾਲ ਦੀ ਗੱਲ ਹੈ ਯਾਰ, ਇਹ ਕੋਈ ਜਵਾਬ ਹੈ? ਅਸੀਂ ਕੋਈ ਵੀ ਮਹਿਕਮੇ ਚ ਜਾਂਦੇ ਹਾਂ, ਗ੍ਰੈਜੂਏਸ਼ਨ ਕਰਦੇ ਹਾਂ, ਪੋਸਟ ਗ੍ਰੈਜੂਏਸ਼ਨ ਕਰਦੇ ਹਾਂ, ਕੀ ਅਸੀਂ ਆਪਦੇ ਜਿਹੜੇ ਚੀਫ ਐਗਜ਼ੀਕਿਊਟਿਵ ਨੇ, ਪਾਲਸੀਆਂ ਦੇ ਹੈੱਡ ਨੇ, ਮਿਨਿਸਟਰ, ਕਦੇ ਅਸੀਂ ਉਹਨਾਂ ਤੋਂ ਪੁੱਛਿਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ? ਉਹ ਜਿਹੜਾ ਮਰਜ਼ੀ ਬਾਹ ਦਿੰਦੇ ਯਾਰ, ਅਸੀਂ ਆਪਦੀ ਲਾਗਡਾਟ ਦੇ ਚੱਕਰ ਚ ਅਸੀਂ ਕਿਉਂ ਨਹੀਂ ਪੁੱਛਦੇ ਉਹਨਾਂ ਨੂੰ ਕਿ ਤੁਹਾਡੀ ਸੋਚ ਕੀ ਹੈ ਹੈਲਥ ਬਾਰੇ, ਐਜੂਕੇਸ਼ਨ ਬਾਰੇ? ਸਾਡੇ ਫੈਡਰਲਿਜ਼ਮ ਦੇ ਜਿਹੜਾ ਢਾਂਚਾ ਹੈ, ਜਿਹੜਾ ਸਾਤੋਂ ਖੋਏ ਜਾ ਰਹੇ ਨੇ ਅਧਿਕਾਰ ਸੈਂਟਰ ਵੱਲੋਂ, ਉਹਦੇ ਬਾਰੇ ਕੀ ਸਟੈਂਡ ਆ ਉਹਨਾਂ ਦਾ? ਔਰ ਇੱਕ ਹੋਰ ਜੋ ਬਹੁਤ ਗਲਤ ਕੰਮ ਹੋ ਰਿਹਾ, ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਇੱਥੇ ਕੁਛ ਹੋਰ ਬੋਲਦੀਆਂ ਨੇ, ਦਿੱਲੀ ਜਾ ਕੇ ਕੁਛ ਹੋਰ ਬੋਲਦੀਆਂ ਨੇ, ਇਹਦਾ ਵੀ ਸੋਲਿਊਸ਼ਨ ਕਰਨਾ ਪਊਗਾ ਸਾਨੂੰ। ਜੇ ਸਾਡੇ ਪਾਣੀ ਦੇ ਮਸਲੇ ਨੇ, ਸਾਡਾ ਪਰਾਲੀ ਵਾਲਾ ਮਸਲਾ ਪੋਲਿਊਸ਼ਨ ਨਾਲ ਜੁੜ ਕੇ, ਜਾਂ ਬਾਕੀਆਂ ਸਾਰੀਆਂ ਪਾਲਿਸੀਆਂ ਨੇ, ਇੱਕ ਮੂੰਹ ਹੀ ਗੱਲ ਹੋਣੀ ਚਾਹੀਦੀ ਹੈ ਚਾਰੇ ਪਾਸੇ ਨੇ। ਆਹ ਜਿਹੜਾ ਅਸੀਂ ਏਜੰਡਾ ਲੈ ਕੇ ਆਏ ਹਾਂ ਪੰਜਾਬ ਦਾ, ਇਹਦੇ ਚ ਉਹ ਸਾਰੀਆਂ ਗੱਲਾਂ ਮੈਂਸ਼ਨ ਨੇ ਜਿਹੜੇ ਤੁਹਾਡੇ ਹੱਥਾਂ ਚ ਵੀ ਹੈ। ਪੂਰੀ ਡਿਟੇਲ ਸਾਡੀ ਵੈਬਸਾਈਟ ਤੇ ਮਿਲੂਗੀ। ਅਸੀਂ ਇਹਦੇ ਤੇ ਪਹਿਰਾ ਦੇਣ ਲਈ ਬੈਠੇ ਹਾਂ, 2.5-3 ਮਹੀਨੇ ਇਸ ਤੇ ਲਾਏ ਨੇ। ਜੇ ਐਗਰੀਕਲਚਰ ਬਾਰੇ ਗੱਲ ਕਰਨੀ ਹੈ ਤਾਂ ਮੈਨੂੰ ਲੱਗਦਾ ਦੁਨੀਆ ਵੀ ਦਵਿੰਦਰ ਸ਼ਰਮਾ ਜੀ ਤੇ ਸਿੱਧੂ ਸਾਹਿਬ ਵੱਲ ਵੇਂਦੀ ਹੈ, ਬਲਵਿੰਦਰ ਸਿੰਘ ਸਿੱਧੂ ਹੋਰਾਂ ਵੱਲ। ਤਾਂ ਕਿਉਂ ਨਹੀਂ ਅਸੀਂ ਇਹਨਾਂ ਦੀਆਂ ਸਵਾਵਾਂ ਲੈਂਦੇ? ਕਿਉਂ ਨਹੀਂ ਅਸੀਂ ਕਿਸਾਨ ਜਥੇਬੰਦੀਆਂ ਦੇ ਕੁਛ ਪ੍ਰਮੁੱਖਾਂ ਤੋਂ ਪੁੱਛਦੇ ਕਿ ਕੀ ਪਾਲਿਸੀ ਹੋਣੀ ਚਾਹੀਦੀ ਹੈ? ਕਿਉਂ ਨਹੀਂ ਅਸੀਂ ਡਾਕਟਰ ਦੀਪਤੀ ਦੇ ਗਰਗ ਹੋਰਾਂ ਤੋਂ ਪੁੱਛਦੇ ਕਿ ਸਾਡੀ ਹੈਲਥ ਦੀ ਪਾਲਿਸੀ ਕੀ ਹੋਵੇ? ਮਨਰੇਗਾ ਬਾਰੇ ਜੇ ਕੋਈ ਜਾਣਦਾ ਇਸ ਦੇਸ਼ ਚ ਸਭ ਤੋਂ ਜ਼ਿਆਦਾ ਹਮੀਰ ਸਿੰਘ ਤੋਂ, ਕਿਉਂ ਨਹੀਂ ਪੁੱਛਦੇ? ਕਮਾਲ ਦੀ ਗੱਲ ਹੈ ਕਿ 5 ਕਿੱਲੇ ਵਾਲਾ ਇੱਕ ਕਿਸਾਨ ਮਨਰੇਗਾ ਦੀ ਦਿਹਾੜੀ ਲੈ ਸਕਦਾ ਹੈ, ਔਰ ਸਾਡੇ ਪਿੰਡ ਦੇ ਕਿਸਾਨਾਂ ਨੂੰ ਇਹ ਗੱਲ ਹੀ ਨਹੀਂ ਦੱਸੀ ਗਈ ਕਿ ਅਸੀਂ ਇੰਨੀ ਅਵੇਅਰਨੈਸ ਨਹੀਂ ਲਿਆ ਸਕਦੇ? ਅਸੀਂ ਇਹਨੇ ਪੰਜਾਬ ਕੋਲੇ ਪੈਸਾ ਹੈ ਨਹੀਂ, 3 ਲੱਖ ਕਰੋੜ ਦੇ ਕਰਜ਼ੇ ਹੇਠ ਹੈ, ਉਹ ਮਨਰੇਗਾ ਦਾ ਪੈਸਾ ਤਾਂ ਸੈਂਟਰ ਤੋਂ ਆ ਰਿਹਾ,
फिर भी नहीं असी लै पा रहे बेवकूफिया करके कि एक बंदा इधर आ रहा पार्टी चो छाल मारी जा रही है वह उधर चलिया गया साढ़े चार साल कुछ दिसिया नहीं हूं सडनली सारा कुछ दिसन लग गया मतलब सानू इन्हां चीजा तो उपर उठना चाहिए किसी भी एक व्यक्ति की पार्टी की ना तो पक्ष लवो ना विरोध लवो एजेंडे की गल करो मुद्दे की गल करो असि आ मुद्दे लेके आए हैं और यह कोई हरफे आखर नहीं गा लास्ट वर्ड नहीं गा ए जिड़े बुद्धिजीवियों असी अप्रोच नहीं कर पाए जा बाकी सारे आमो खास जिन्हें भी दुनिया च है पंजाब हितैषी साड़ी उन्होंने हथ जोड़ के बेनती है कि आपके सुझाव भेजो आप दया रया दो और जुड़ो साढ़े नाल क्योंकि जुड़न लिए असी परसों अनाउंस किया बहुत सारे लोगों का बे मतलब मैं तुम्हें दस नहीं सकता जो रिस्पोंस आया और उन्होंने साडा आपका मुंडा जिहड़ा साडे नाल जुड़िया रहा अंदोलन किसान च भी असी जांदे रहे तो उन्हें तो गिला ए किया कि मैनू बाहों फड़ लिया कि मैनू तो भाई जी मैनू को छड़ गए तुसी मैं कहा यार अपनी गल नहीं हो पाई इस करके उन्हूं मैं एक अज रीत शुरू करन लग्या कि जिवें जुड़ाव शुरू होगा साडा वो हैगा रणजीत बाबा रणजीत कित्थे आ आ जा भाई तू भी शामिल हो जा साडे च ये इस तरह नाल होर बहुत चेहरे थोनू नाल जुड़ते हुए नजर आउणगे और असी उन्हां तो जिहड़े नहीं भी जुड़ रहे सुझाव मंग रहे हैं साड़ी वैबसाइट उदा पूरा थोनू जो एड्रेस वगैरह हुंदा है उदे ते प्लीज आपके सुझाव भेजो जे असी उन्होंने शामिल करांगे और फिर उस पूरे एजेंडे नू एक अगली पब्लिक अपीरेंस हो सकता और रैली की शकल च होवे शकल जो भी होगी असी थोनू अनाउंस करांगे उदे विच एक फाइनल एजेंडा फाइनल मीन आ भी फाइनल ही है लेकिन जिथे असी कहांगे सारियां पोलिटिकल पार्टियां नू कि इहदे नाल सहमत होवो जे तुसी इहदे नाल सहमत नहीं होए साडे एजेंडे नाल तां असी थोड़ा विरोध करांगे हर लैवल ते जाके विरोध करांगे उहदी शकल की होगी उह तुहानू अगे जाके पता लगूगी क्योंकि बहुत सारियां गल्लां इवॉल्व हुंदियां ने बनदियां ने बनदियां बनदियां ते जिहड़ा बंदा जिहड़ी पार्टी साडे इहदे नाल एजेंडे नाल सहमत होगी उहदी असी मदद भी करांगे ਇਹ ਗਰੁੱਪ ਅੱਗੇ ਜਾ ਕੇ ਕੋਈ ਰਾਜਨੀਤਿਕ ਪਾਰਟੀ ਨਹੀਂ ਬਣ ਜਾ ਰਿਹਾ ਇਹ ਕੋਈ ਇਲੈਕਸ਼ਨ ਨਹੀਂ ਲੜੂਗਾ ਅਸੀਂ ਕਿਸੇ ਆਫਿਸ ਲਈ ਲੜਨ ਲਈ ਇੱਥੇ ਨਹੀਂ ਬੈਠੇਗੇ ਬੱਬੂ ਮਾਨ ਨੂੰ ਕੋਈ ਚਾਅ ਨਹੀਂ ਗਾ ਮੁੱਖ ਮੰਤਰੀ ਬਣਨ ਦਾ ਜਾਂ ਮੰਤਰੀ ਦਾ ਜਾਂ ਗੁੱਲ ਪਨਾਗ ਨੂੰ ਜਾਂ ਹਮੀਰ ਸਿੰਘ ਨੂੰ ਜਾਂ ਦਵਿੰਦਰ ਸ਼ਰਮਾ ਜੀ ਨੂੰ ਨਾ ਹੀ ਮੈਨੂੰ ਅਸੀਂ ਆਏ ਹਾਂ ਕਿ ਜੇ ਪੰਜਾਬ ਬਚਾਉਣਾ ਹੈ ਪੰਜਾਬ ਬਚਾਉਣਾ ਹੈ ਮੈਨੂੰ ਲੱਗਦਾ ਹੌਲੀ ਹੌਲੀ ਕਿਤੇ ਇਹ ਵੀ ਜੁਮਲਾ ਨਾ ਬਣ ਜਾਏ ਜੋਕ ਨਾ ਬਣ ਜਾਏ ਕਿਉਂਕਿ ਮੇਰੇ ਕੋਲੇ ਬਹੁਤ ਲੋਕ ਆਏ ਮੈਂ ਹਰ ਇੱਕ ਨੂੰ ਪੁੱਛਿਆ ਬਚਾ ਪੰਜਾਬ ਨੂੰ ਬਚਾਉਣ ਦਾ ਰਸਤਾ ਕੀ ਹੈ ਮਾਡਲ ਕੀ ਹੈ ਕਹਿੰਦੇ ਭਾਜੀ ਉਹ ਤਾਂ ਬਣ ਜੂਗਾ ਉਹ ਮੈਂ ਕਿਹਾ 75 ਸਾਲ ਚ ਤਾਂ ਬਣਿਆ ਨਹੀਂ ਹੁਣ ਬਣ ਜੂਗਾ ਅਸੀਂ ਪਹਿਲਾਂ ਉਹ ਮੁੱਦੇ ਤਾਂ ਬਣਾ ਲਈਏ ਫਿਰ ਪਾਰਟੀਆਂ ਚ ਜਾਣਾ ਫਿਰ ਪਾਰਟੀਆਂ ਬਣਾਉਣਾ ਫਿਰ ਡਿਸਾਈਡ ਕਰ ਲਈਏ ਸੋ ਅਸੀਂ ਅੱਜ ਜਿਹੜਾ ਬੰਦਾ ਔਰ ਅੱਗੇ ਤੱਕ ਜਿਹੜਾ ਬੰਦਾ ਵੀ ਸਾਡੇ ਇਸ ਏਜੰਡੇ ਨਾਲ ਸਹਿਮਤ ਹੋਊਗਾ ਉਹਦੀ ਮਦਦ ਕਰਾਂਗੇ ਜਿਹੜਾ ਸਹਿਮਤ ਨਹੀਂ ਹੋਊਗਾ ਪਾਰਟੀ ਔਰ ਵਿਅਕਤੀ ਉਹਦਾ ਵਿਰੋਧ ਕਰਾਂਗੇ।